ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨ ਪੁਆ, ਰੀਅਲ ਸਟੇਟ ਏਜੰਟ ਐਂਡ ਆਲਸੋ ਐਨ ਇੰਸ਼ੋਰੈਂਸ ਬ੍ਰੋਕਰ ਇਨ ਕੈਲੀਫੋਰਨੀਆ। ਅੱਜ ਆਪਾਂ ਗੱਲ ਕਰਾਂਗੇ, ਮੇਰੇ ਵੀਰ ਦਾ ਮੈਸੇਜ ਆਇਆ ਸੀਗਾ ਫਰੋਮ FMCSA ਤੋਂ, ਪਤਾ ਲਾਉਣਾ ਚਾਹੁੰਦਾ ਕਿ ਨਵੇਂ ਵੈਲ ਡਰਿਲਿੰਗ ਦੇ ਰੂਲਸ ਐਂਡ ਰੈਗੂਲੇਸ਼ਨਸ ਕੀ ਨੇ। ਸੋ ਟੂ ਬੀ ਵੈਰੀ ਓਨੈਸਟ ਟੂ ਆਲ ਆਫ ਯੂ, ਨਵੀਂ ਵੈਲ ਡਰਿਲਿੰਗ ਇਟਸ ਵੈਰੀ ਟਫ, ਹੋ ਨਹੀਂ ਰਹੀਆਂ ਨੇ ਇਸ ਟਾਈਮ 'ਤੇ, ਕਿਉਂਕਿ ਰੂਲਸ ਐਂਡ ਰੈਗੂਲੇਸ਼ਨ ਬਹੁਤ ਜ਼ਿਆਦਾ ਟਫ ਹੋ ਚੁੱਕੇ ਨੇ। ਅਗੇਨ ਨੰਬਰ ਵਨ, ਜਿਹੜਾ ਸਿਗਮਾ ਰਿਪੋਰਟ ਪੁੱਲ ਕਰਨੀ ਪੈਂਦੀ ਹੈ, ਜਿਹੜਾ ਲੋਕਲ GSA ਹੈ, ਗਰਾਊਂਡ ਵਾਟਰ ਸਸਟੇਨੇਬਿਲਟੀ ਏਜੰਸੀ, ਉਹ ਰਿਕੁਆਇਰ ਕਰਦੀ ਕਿ ਆਪਾਂ ਸਿਗਮਾ ਰਿਪੋਰਟ ਨੂੰ ਪੁੱਲ ਕਰੀਏ। ਸਿਗਮਾ ਰਿਪੋਰਟ ਦੱਸਦੀ ਹੈ ਕਿ ਪਾਣੀ ਦੀ ਸਿਚੁਏਸ਼ਨ ਕੀ ਹੈ, ਅੰਡਰਗਰਾਊਂਡ ਜਿਹੜੀ ਉਹਦੀ ਸਸਟੇਨੇਬਿਲਟੀ ਕੀ ਹੈ ਪਾਣੀ ਦੀ। ਨੰਬਰ ਟੂ, ਗਵਰਨਮੈਂਟ ਬਹੁਤ ਜ਼ਿਆਦਾ ਪਿੱਕੀ ਆ, ਮੇਕ ਸ਼ੋਰ ਕਰਨਾ ਚਾਹੁੰਦੀ ਹੈ ਵੀ ਜਦੋਂ ਆਪਾਂ ਵੈਲ ਡਰਿਲ ਕਰਾਂਗੇ, ਆਪਣੀ ਵੈਲ ਡਰਿਲ ਕਰਨ 'ਤੇ ਜਿਹੜੀ ਨੇਬਰਿੰਗ ਵੈਲਜ਼ ਨੇ ਏਰੀਏ ਦੇ ਵਿੱਚ, ਉਹਨਾਂ 'ਤੇ ਕੀ ਅਸਰ ਹੁੰਦਾ ਹੈ, ਉਹਨਾਂ ਦੀ ਫੰਕਸ਼ਨੈਲਿਟੀ ਦੇ ਵਿੱਚ, ਪਲੱਸ ਉਹਨਾਂ ਦੇ ਪ੍ਰੋਡਕਸ਼ਨ 'ਚ ਕੋਈ ਫਰਕ ਤਾਂ ਨਹੀਂ ਪੈਂਦਾ, ਜੇ ਫਰਕ ਪੈਂਦਾ ਇਟਸ ਗਨ ਬੀ ਨੋ, ਬਹੁਤ ਜ਼ਿਆਦਾ ਟਫ ਆ ਵੈਲ ਡਰਿਲ ਕਰਨਾ। ਪਰ ਜਿਨ੍ਹਾਂ ਪ੍ਰੋਪਰਟੀਆਂ 'ਤੇ ਆਲਰੇਡੀ ਪਰਮਿਟ ਪੁੱਲ ਹੋ ਚੁੱਕੇ ਨੇ ਜਾਂ ਜਿਨ੍ਹਾਂ ਨੇ ਪਰਮਿਟ ਲਏ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ, ਉਹ ਵੈਲ ਡਰਿਲ ਕਰ ਸਕਦੇ ਨੇ। ਕਰੰਟਲੀ ਮੈਂ ਇਸ ਟਾਈਮ 'ਤੇ ਹੁਣ 150 ਏਕੜ ਦੇ ਵਿੱਚ ਵੈਲ ਡਰਿਲ ਕਰਵਾ ਰਿਹਾ, ਉਹ ਪ੍ਰੋਪਰਟੀ ਸੂਨ ਔਨ ਮਾਰਕੀਟ ਆਊਗੀ। ਜੇ ਮੇਰਾ ਵੀਰ ਕੋਈ ਵੀ ਇੰਟਰਸਟ ਰੱਖਦਾ ਦੇਖਣ ਵਾਸਤੇ ਕਿ ਵੈਲ ਨੂੰ ਡਰਿਲ ਕਿੱਦਾਂ ਕਰਦੇ ਨੇ, ਜਾਂ ਜੋ ਇੰਟਰਸਟ ਰੱਖਦੇ ਹੋ ਨਵੀਂ ਪ੍ਰੋਪਰਟੀ ਲੈਣ ਵਾਸਤੇ, ਫਾਰਮ ਪ੍ਰੋਪਰਟੀ ਆਲਮੰਡ ਓਚਰ ਆ ਰਿਹਾ ਹੈ, ਤਾਂ ਮੈਨੂੰ ਫੋਨ ਕਰ ਸਕਦੇ ਹੋ 209-605-6415। ਥੈਂਕ ਯੂ।